उसे सुन रहे हो चावला न्यूज नेटवर्क टोरंटो CNN टोरंटो। स्वागत करते हैं पटसा दा। पटसा वेलकम जी, आनू स्वागत है, सत श्री अकाल। शुक्रिया जी, मेरे वालों भी आप जी सारे श्रोतिया दे दर्शकों नु सत श्री अकाल जी। की हाल चाल, ठीक ठाक हो? बड़ी कृपा जी, कृपा चाहिए। पट साहब, सब तो पहला मेरा क्वेश्चन है कि भारतीय प्रधानमंत्री नरेंद्र मोदी साहब की जिहड़ी अमेरिका की फेरी है, काफ़ी दिनों तो चर्चा दे विच सी और बड़ी वड्डी तादाद दे विच उन्हां दा स्वागत करन वास्ते भारतीय जिहड़े अमेरिकन लोग ने पहुँचे ने, और इहदे नाल जे वेख्या जावे तां बराक ओबामा हाँ जी, ते इस तों इलावा जिहड़े क्लिंटन साहब, होर भी जिहड़े नेता रह चुके ने ट्रंप, अते हुण जिहड़े ने जो बाइडन, ये सारे ने स्वागत कीता है। हाँ जी बिल्कुल जी, की कहना चाहोगे? काफी यारी रही है इन्हां दी वड्डे वड्डे नेतावां दे नाल। हुण तक साढ़े प्रधानमंत्रियों के 34 दौरे हुए ने पाकिस्तान अमेरिका दे। हाँ जी, 34 दौरिया 9 प्रधानमंत्री हुए ने जिन्होंने ये दौरे किए ने, इन्होंने 3 प्रधानमंत्री वह हुए ने जिन्हों का 3-3 राष्ट्रपति ने जरा स्वागत। मोदी साहब का नाम ही आता जी जी। हाँ जी, मोदी साहब ने इंदिरा गांधी आ पंडित जवाहर लाल नेहरू। अच्छा जी, 1949 बकायदा तौर पर पहली बारी पंडित जवाहर लाल नेहरू जाते ने उ स्वागत जरा करते हैं बकायदा तौर पर हैरी एस टूरमैन, ड्राइव डी आई जनवाब हावर, जॉन एफ कैनेडी। इन्होंने दौरे से उन्होंने समय से 3 राष्ट्रपतियों ने बकायदा तौर पर उन्होंने जरा स्वागत किया, गुटर नरलेव देशों बारे गलबात भी हुई। इंडिया उस टाइम 6.74 लाख डालर पैसे दिते थे, फिर सदा की थी उस टाइम पे भी नवे नवे आजाद हुए थे, अमेरिका की ड्यूटी पानी भारी पद। फिर इंदिरा गांधी जाते, इंदिरा गांधी जी जाते देश भुखमरी का कंगार से खड़ा होता। असि वेखते होंगे कि जे पोर्ट के उत्ते जहाज कदों आता तो वेखिए कि कि कणक आनी है उतो अमेरिका ने, वह पोर तो कणक ला के लाल मकसीकन कणक आती जी आती खाने सो रद्दी कणक नहीं जानी सो जाके उ गुहार लाते भी साढ़े सुखा पे उ पई है, भुखमरी पई है, साढ़े काल पे सा मदद करी, तो उदो भी रजड़ी अमेरिका सी इंडिया की मदद कर। इंदिरा गांधी के भी जो 3 बकायदा तौर पर जोड़े है साढ़े उन्होंने राष्ट्रपति लिंडन बी जॉनसन, रोनाल्ड रीगन, रिचर्ड निक्सन, ये 3 राष्ट्रपति जिन्होंने बकायदा तौर पर उन्होंने स्वागत किया जब इतने गए। हुण प्रधानमंत्री साहब लकी बंदे, लकी बंदे ने जिन्ना को उत्थे जाके अमेरिका दे विच एक तरह के उत्ते उभाव आया सी ना राहुल गांधी जाण दे नाल, ते ए थोड़ी जिही घबरा गए सी कि यार इन्ना उभाव उत्थे मिल गया उन्होंने, इन्हू बकायदा तौर पर बाइडन ने स्नेह भेजे। वह भी समा जो ये मुख्यमंत्री सन गुजरात के, उदो यह चर्चा सी कि इन्हों बकायदा तौर पर अमेरिका ने अमेरिका जाने का वीजा नहीं दिता, लेकिन अमृतसर के हाई कमिशन इन्होंने डिप्टी हाई कमिशन हाई कमिशन आई है दोवे इतने अमृतसर के, एजुकेशन की गल करनी है शुरू जी, तो बकायदा तौर पर उन्होंने सवाल पूछा गया भी मैडम सानू यह दसो कि तुसी मोदी साहब ने वीजा दिता नहीं दिता। हाई कमिशन घबरा गई, मैं जवाब की देव, लेकिन जो डिप्टी हाई कमिशन से लेडीज ने जवाब दिता कहती उन्होंने अपलाई नहीं किया, जो अपलाई करेंगे फिर सोचेंगे ना। वधिया जवाब से, मौके से जवाब से। अज उस प्रधानमंत्री का स्वागत करने वास्ते 3 साढ़े राष्ट्रपति जड़े ने अमेरिका के, जो बाइडन, डोनाल्ड ट्रंप, बराक ओबामा, तिने टॉप के बंदे ने जिन्हें मोदी साहब का स्वागत किया, तो बाइडन ने आप इन्होंने कहा भी तुम साढ़े को आओ। हुण तुहानू कारण दस्सांगा, अज भी असी जिहड़ी आ एक तीसरी चौथी पावर वर्ल्ड की बन रहे हैं इंडिया जिहड़ा बिल्कुल
लेकिन 11% जो हथियार ने अज भी असि अमेरिका तो खरीदे तू पता होगा जो अहमदाबाद के एक स्टेडियम अधूरा से पूरा करने पहला ही पर्दे पर्दे ला के बड़े सोने करके डोनाल्ड ट्रंप सद्या मिठा जहा मौसम एयरपोर्ट तो लैके रस्ते जिन्या भी कलोनिया गरीब बोनिया से उन्होंने अगर पर्दे लाते या कंध ही कर दी सी कंध कर दो पता नहीं लगे इतने की हो रहा उस टाइम के उत्ते भी स्टेज तो अनाउंस किया इन्होंने भी असि इन्ने इन्ने अरब के हथियार खींचा गए जफ्फी पा के मिले ट्रंप बल्ले बल्ले बड़ा काम सूत्र किया मेरा तो हम प्रधानमंत्री सब गए चंगी गल चलो हथियार का लैन देन तो चलता रहता लेना ही है लेने तो इतों की होर खींचना खरीदना ही है लेकिन प्रधानमंत्री सिंह की अपनी छवि जिस तरीके पहला प्रोड्यूस की गई सी अज वह वर्ड हाउदी मोदी ते मोदी मोदी के नारे जड़े लगे ना कि पंडित जवाहर लाल नेहरू इंदिरा गांधी लगे जी हम मोदी साहब के लगे नारे जी इस करके मैं सोचता भी ये चंगा रुझान चंगा माड़ा नहीं है तुहानूं पता होगा जो बाइडन साहब प्रधानमंत्री बन उत्ते बनते हैं राष्ट्रपति इमीजिएटली जेडे मोदी साहब ट्विस्ट कर जाते हैं पुतीन वाले पास राष्ट्रपति रूस वाले पास अमेरिका को चिंता हो गई सी फिर उन्होंने मेल जरूर बताया भी तुम साढ़े को साढ़े को साढ़े अफसर भी गए साढ़े सब कुछ गए उन्होंने वादा वादा फिर अब मोदी साहब जोड़े बकायदा तो बाइडन साहब ने स्वागत किया व्हाइट हाउस के सामने एक गैसट अफसर निक्सन की कीना शब्द है 109 कमरे ने जोड़ा भी गैसट आता उस बिल्डिंग जो ठहरता वा तो देश का झंडा उस बिल्डिंग से झूलता वा बिल्कुल सही गल अज साडा तिरंगा जिहड़ा वा उस बिल्डिंग ते झूलदा होएगा अंदर मोदी साहब बैठे होणगे हुण इहनां दी गलबात की होंदी असीं अगले जिहड़े साडे आउणगे प्रोग्राम उहनां ते असीं डिस्कस वॉइस ऑफ सिटी 1320 एम चावला न्यूज नैटवर्क टोरंटो जेकर असीं हुण वापस पंजाब चलीए श्रोमणी कमेटी ने जहेदार दा हुक्म मान लिया हुंदा तां टकराव वाली स्थिति पैदा ना हुंदी ये एक चर्चा दे विच है बयान रंधावा साहब का और रंधावा साहब खुद हमेशा ही चर्चा च रहिंदे ने की कहना चाहोगे पहली गल ते ए है जी अज बकायदा तौर ते जिहड़े जथेदार नवे थापे गए उन्हां दी ताजपोशी होएगी अकाल हुण वेखिए 21 तरीक 21 जून नूं सब तो वड्डा दिन हुंदा जिस दिन ताजपोशी उन्हां दी हो रही है ते वेखो वड्डे वड्डे काम करदे कि किहड़े काम करदे लेकिन मैनू अफसोस आ जिहड़ा कल जथेदार ने कहा मैं अपील करदा ना जी ना जथेदार साहब जथेदार ना अपील करदा ना बकायदा तौर ते बेनती करदा वो आदेश करदा वा संदेश कर संदेश दिंदा वा हदत चलो खैर किसी वेले गल हो जांदी ना कल कहती इन्नी गल वखरी गल लेकिन अज दो जथेदार जड़े ने उन्होंने ताज पुछे अकाल तख्त की हजरती होनी होनी है ना उन्होंने सुरपे देने लेकिन थोड़ी जी इतने मैं एक होर गल कर रहा चावला साहब आप गल की सिख धर्म के जात पात में कोई जगह नहीं तो ना यह गल की शायद जेडे साढ़े है सुल्तान सिंह दलित चलो किसी वे बंदे नूं लग जांदा भलेखा कोई किसी ने मैनूं पुलिस अफसर ने कहा दलित मैं होएगा जी बाद चो की गई दलित नहीं जट पर मैनूं अफसोस जरूर है खुशी इस गल की हुई सी कि किसी तख्त का दलित भी जथेदार लाया सरदार सुखबीर सिंह बादल होना अज तक नहीं लगा मैं नहीं सुनया कोई भी सवाए ज्ञानी भगवान सिंह जिहड़े ग्रंथी भर्ती हुए सी अकाल तख्त ते रहे ग्रंथी मुड़ के बाद दे विच दल सन जिन्हां नूं हेड ग्रंथी बनाया गया हालांकि साढ़े जात पात की कोई गल नहीं है फिर एक कहने लेकिन अब सवेरे इन्हां दे रिश्तेदार सी मैनूं औखा हो गया तुसीं गल की यार मैं कहा यार दलित रंगेटा गुरु का बेटा कोई छोटी जी पावर नहीं है अज कितें जिहड़ी दिल्ली तो लैके रंगेटा गुरु का बेटा जिहड़ा शीश लैके चलिया सी ना अपने आनंदपुर साहब तक बाबा जीवन सिंह होरी ते मेरा ख्याल जे किते अज ओदे ते फिल्म बनाई जावे ते कोई बंदा नहीं जा रोंदा अंदरों बाहर निकल बिल्कुल बिल्कुल
ਪਰ ਗੱਲ ਇਹ ਆ ਕਿ ਪਟ ਸਾਹਿਬ ਤੁਸੀਂ ਕਹਿ ਦਿੱਤਾ ਕਿ ਮੇਰਾ ਮਤਲਬ ਕਈ ਚੰਗੇ ਭਲੇ ਬੰਦੇ ਆਪਣੇ ਦਲਿਤ ਖੁਸ਼ ਹੋਣਗੇ, ਦਲਿਤ ਦਾ ਮਤਲਬ ਦੁਬਲੇ ਕੁਚਲੇ, ਬਿਲਕੁਲ ਨਾ ਕਿ ਕੋਈ ਉਹਨਾਂ ਦੀ ਜਾਤੀ ਟੈਕ, ਬਿਲਕੁਲ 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 ਅਸੀਂ ਪਰ ਸਾਡੇ ਲੋਕੀ ਪਤਾ ਨੀ ਕੌਣ ਸਮਝਦੇ, ਪਰ ਅਸੀਂ ਮਾਫ਼ੀ ਚਾਹੁੰਦੇ ਹਾਂ ਭਾਈ ਜੇ ਕਿਸੇ ਦੇ ਹਿਰਦਿਆਂ ਨੂੰ ਠੇਸ ਪੁੱਜੀ ਇਸ ਗੱਲ ਨੂੰ, ਜੱਟ ਤੇ ਜੱਟ ਸੀ ਕੀ ਬਿਲਕੁਲ ਨਾ ਉਹਦੇ ਜੀ। ਚਲੋ ਮੈਂ ਨਹੀਂ ਬੋਲਦਾ ਹੁਣ ਕਿਉਂਕਿ ਮੈਂ ਬੋਲਣ ਲੱਗ ਪਿਆ ਤੇ ਫਿਰ ਮੇਰੇ ਕੋਲੋਂ ਬਹੁਤ ਕੁਝ ਬੋਲਿਆ ਜਾਣ। ਸਾਡੇ ਚ ਹੈ ਨਹੀਂ ਇਹ ਲਫ਼ਜ਼, ਅਸੀਂ ਕਹਿੰਦੇ ਸਾਡੇ ਸਿੱਖਾਂ ਦੇ ਆਜ਼ਾਦ ਪਾਤ, ਗੁਰੂ ਨਾਨਕ ਮਹਾਰਾਜ ਦੀ ਬਾਣੀ, ਬਾਬੇ ਦੀ ਬਾਣੀ 1430 ਪਾਵਨ ਪਵਿੱਤਰ ਪੰਨਿਆਂ ਦੇ ਵਿੱਚ ਜਿੱਥੋਂ ਤੁਸੀਂ ਸੇਧ ਲੈਣੀ ਉਹ ਕਹਿੰਦੀ ਸਭੇ ਸਾਂਝੀ ਵਾਲਸਦਾਇਨ ਕੋ ਇਹਨਾਂ ਦੇ ਸੇਵਾ ਰਾਜੀ, ਮਾਨਸ ਕੀ ਜਾਤ ਸਭੇ ਕੇ ਪਹਿਚਾਣਵੋ। ਗੁਰੂ ਗੋਬਿੰਦ ਸਿੰਘ ਕਲਗੀ ਧਰ ਪਿਤਾ ਕਲਗੀਆਂ ਵਾਲੇ ਬਾਪੂ ਦੀ ਬਾਈ ਧਾਰ ਦੇ ਰਾਜਿਆਂ ਦੇ ਨਾਲ ਕੀ ਲੜਾਈ ਸੀ? ਉਹ ਤਾਂ ਕਹਿੰਦੇ ਸੀ ਤੂੰ ਸਾਡੇ ਨਾਲ ਆ ਬੈਠ, ਆ ਦੱਬੇ ਕੁਚਲੇ ਜਿਹੜੇ ਨੇ ਇਹਨਾਂ ਨੂੰ ਛੱਡ। ਜਦੋਂ ਖਾਲਸਾ ਸਾਜਿਆ, ਪੰਜ ਪਿਆਰੇ ਸਾਜੇ ਨੇ, ਉਹਦੇ ਵਿੱਚ ਕੌਣ ਨੇ? ਤੁਹਾਡੀ ਮੇਰੀ ਬਹਿਸ ਹੁੰਦੀ ਆ, ਤੁਹਾਡੀ ਮੇਰੀ ਬਹਿਸ ਹੁੰਦੀ ਆ, ਤੁਹਾਡੀ ਮੇਰੀ ਕਈ ਵਾਰੀ ਬਹਿਸ ਵੀ ਹੋਈ ਆ ਕਿ ਉਹਦੇ ਵਿੱਚ ਜਿਹੜਾ ਵਾ ਇਹ ਸਾਰੇ ਜਿਹੜੇ ਨੇ ਉਹ ਕੌਣ ਕੌਣ ਨੇ। ਉਹਦੇ ਵਿੱਚ ਨਵਾਂ ਇੱਕ ਅਧਿਆਇ, ਨਵਾਂ ਉਹਦੇ ਵਿੱਚ ਸੋਧਾ ਕਰ ਦਿੱਤਾ ਗਿਆ। ਪੁਰਾਤਨ ਸਮੇਂ ਦਾ ਇਤਿਹਾਸ ਪੜ੍ਹ ਕੇ ਵੇਖੋ, ਉਹਦੇ ਵਿੱਚ ਸੋਧਾ ਲਾਇਆ ਜਾ ਰਿਹਾ ਨਾ, ਸੋਧਾ ਹੋ ਰਿਹਾ ਬਹੁਤ ਸਾਰਾ। ਖੈਰ ਐਨੀਵੇ, ਜਾਤ ਪਾਤ ਨੂੰ ਅਸੀਂ ਕਹਿੰਦੇ ਸਾਡੇ ਵਿੱਚ ਨਹੀਂ ਹੈ, ਸਾਡੇ ਤਾਂ ਰਹਿਬਰ ਕਹਿ ਕੇ ਗਿਆ, ਪਰ ਹੈ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ ਜਾਤ ਪਾਤ। ਉਹਨਾਂ ਨੇ ਕਿਹਾ ਸੀ ਅਸੀਂ ਅੰਮ੍ਰਿਤ ਲਈ ਤਿਆਰ ਹਾਂ, ਲੇਕਿਨ ਕੱਲਿਆਂ ਨੂੰ ਵੱਖਰਾ ਸਿਖਾ। ਬਿਲਕੁਲ ਉਹੀ ਮੈਂ ਕਹਿਣਾ, ਮੈਂ ਛੋਟੇ ਲਫ਼ਜ਼ਾਂ ਨੇ ਕਹਿ ਦਿੱਤਾ। ਚਲੋ ਗਦਾਰ, ਅਸੀਂ ਤਾਂ ਗਦਾਰ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵੀ ਗਦਾਰ ਹਾਂ ਅਸੀਂ। ਜੇ ਮੈਂ ਕਹਾਂ ਮੈਂ ਵੀ ਗਦਾਰ ਹਾਂ, ਅਸੀਂ ਗਦਾਰ, ਅਸੀਂ ਮੰਨਦੇ ਸਿਰਫ ਵਿਖਾਵੇ ਦਾ, ਦੁਨੀਆਦਾਰੀ ਵਾਸਤੇ ਮਹਾਰਾਜ ਦਾ ਸਰੂਪ, ਬੜੇ ਪਖੰਡ ਕਰਦੇ ਜਿੱਦਣ ਲੈ ਕੇ ਆਉਣਾ ਹੁੰਦਾ ਉਹਨਾਂ ਨੂੰ, ਫੁੱਲਾਂ ਦੀ ਵਰਖਾ, ਜਲ ਛਿੜਕਾਵਾਂਗੇ, ਕਈ ਮੇਰੇ ਵੇਗੇ ਮੀਂਹ ਦੇ ਵਿੱਚ ਵੀ ਜਲ ਛਿੜਕਾਈ ਜਾਣਗੇ। ਪਰੰਪਰਾ ਜੀ, ਜਲ ਛਿੜਕਾਉਣ ਦਾ ਮਕਸਦ ਕੀ ਸੀ? ਧੂੜ ਨਾ ਉੱਡੇ। ਜਿਹੜੀ ਗੱਲ ਤੁਸੀਂ ਕੀਤੀ ਜੀ ਪਹਿਲਾਂ ਸੁਖਿੰਦਰ ਸਿੰਘ ਦਾ ਵੀ ਕਰਦਾ ਜੀ, ਕਾਲ ਲੈ ਲਈਏ। ਠੀਕ ਹੈ, ਵੈਲਕਮ ਜੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਇਹਤੇ ਤੁਸੀਂ ਇਹਤੇ ਹੋ ਜੀ, ਸਤਿ ਸ੍ਰੀ ਅਕਾਲ ਜੀ। ਇਹ ਤੇ ਖਾਲਸਾ ਜੀ ਬੋਲੀਏ ਜੀ, ਫਤਿਹ ਗੁਰੂ ਬਦਲ ਜੀ, ਫਤਿਹ ਜੀ। ਤੇ ਪੱਟੀ ਸਾਹਿਬ ਗੱਲ ਇਹ ਹੋਇਆ ਬਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੁਮਾਇੰਦਾ ਤਾਂ ਅਖਵਾਉਂਦੀ ਹੈ ਸਿੱਖਾਂ ਦੀ, ਸਾਰੇ ਸਿੱਖ ਜੀ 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 ਜੀ, ਲੇਕਿਨ ਇਹ ਜਿਹੜਾ ਪਾਸਾ ਪੂਰਦੀ ਹੈ ਉਹ ਕਹਿੰਦੇ ਬਾਦਲਾਂ ਦਾ ਪੂਰਦੀ ਹੈ, ਉਹਨਾਂ ਨੂੰ ਬਚਾਉਣ ਦੀ ਗੱਲ ਹੋ ਰਹੀ ਹੈ, ਸਾਰਿਆਂ ਨੂੰ ਦੀਦਾ ਨੀ ਹੈ, ਦਿਖਾਈ ਤਾਂ ਦਿੰਦਾ। ਜਹਦਾਰ ਸਾਹਿਬ ਤੁਸੀਂ ਤੁਸੀਂ ਭੋਲੇ ਹੋ, ਪਹਿਲੀ ਵਾਰੀ ਤੁਸੀਂ ਮਤਲਬ ਸੁਣਿਆ ਜਾਂ ਤੁਸੀਂ ਪਹਿਲੀ ਵਾਰੀ ਕਹਿ ਰਹੇ ਪਾਸਾ ਕਿਹਦਾ ਪੂਰਦੀ ਹੈ? ਜਿਹੜੀ ਗੱਲ ਜਥੇਦਾਰ ਸਾਹਿਬ ਨੇ ਕਹੀ ਆ ਜੀ, ਉਹਨਾਂ ਦੀ ਮਜਬੂਰੀ ਆ, ਉਹਨਾਂ ਦੀ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ ਉਹਨਾਂ ਨੂੰ ਪੱਖ ਪੂਰਨਾ ਹੀ ਪੂਰਨਾ ਉਹਨਾਂ ਨੇ, ਲੜਾਈ ਕਿਸ ਗੱਲ ਦੀ ਆ? ਪਰ ਮੈਂ ਸਵੇਰ ਦੇ ਇੱਕ ਦੋ ਵਿਦਵਾਨਾਂ ਨੂੰ ਸੁਣਿਆ, ਉਹਨਾਂ ਨੇ ਕਿਹਾ ਵੀ ਇੱਕ ਇਸ ਵੇਲੇ ਇੱਕ ਮੌਕਾ ਦਿੱਤਾ ਮਾਨ ਨੇ, ਭਗਵੰਤ ਮਾਨ ਨੇ, ਵੀ ਅਕਾਲੀ ਦਲ ਨੂੰ ਫਿਰ ਉਹਦੇ ਜਾਣ ਪਾਉਣ ਵਾਸਤੇ। ਹੁਣ 26 ਤਰੀਕ ਨੂੰ ਅਨਾਊਂਸਮੈਂਟ ਕੀ ਹੁੰਦੀ, ਪਰ ਮੈਂ ਇਹ ਦੱਸਦਾ ਅਨਾਊਂਸਮੈਂਟ ਕੋਈ ਨੀ ਹੋਏਗੀ, ਤੁਹਾਨੂੰ ਪਤਾ ਹੋਏਗਾ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹਨਾਂ ਨੇ ਸੈਸ਼ਨ ਸੱਦਿਆ, ਇਜਲਾਸ ਬੁਲਾਇਆ, ਫਿਰ ਬਲਵੰਤ ਸਿੰਘ ਰਾਜੂਆਣੇ ਤੇ ਬੁਲਾਇਆ, ਫਿਰ ਜਿਹੜੇ ਸਾਡੇ ਆਪਣਾ ਹੈਗਾ ਸੀ ਇਹਦਾ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਤੇ ਬੁਲਾਇਆ, ਕਿਹੜਾ ਨੀ ਜਲਾਸ ਬੁਲਾਇਆ, ਕੀਤਾ ਕਿ ਗਾਹ ਕੀ ਕੀਤਾ, ਫੈਸਲਾ ਲੈ ਲੈਂਦੇ ਆ ਮੁੜਕੋ ਦੁਕਾਨ ਨੀ ਤੁਰਦੇ, ਜਾਂ ਤੇ ਗਾਹ ਵੀ ਤੁਰੋ। ਤੁਹਾਡੀ ਗੱਲ ਠੀਕ ਆ ਵੀ ਬਾਦਲਾਂ ਦੇ ਹੱਕ ਦੇ ਵਿੱਚ ਜਿਹੜੇ ਸਾਡੇ ਹੈਗੇ ਨੇ ਪ੍ਰਧਾਨ ਸਾਹਿਬ ਐਡਵੋਕੇਟ ਰਜਿੰਦਰ ਸਿੰਘ ਦਾ ਵੀ ਉਹਨਾਂ ਦੀ ਮਜਬੂਰੀ ਆ, ਉਹਨਾਂ ਨੂੰ ਕੁਰਸੀ ਮੈਂਬਰਾਂ ਨੇ ਦਿੱਤੀ, ਉਹਨਾਂ ਨੂੰ ਕੁਰਸੀ ਬਾਦਲਾਂ ਨੇ ਦਿੱਤੀ ਆ। ਤੁਹਾਨੂੰ ਯਾਦ ਹੋਏਗਾ ਸ਼ਾਇਦ ਇੱਕ ਵਾਰੀ ਜਦੋਂ ਦਵੰਡੀ ਸਾਹਿਬ ਪ੍ਰਧਾਨ ਬਣੇ ਸੀਗੇ, ਉਹਨਾਂ ਕੋਲ ਇੱਕ ਮੈਂਬਰ ਗਿਆ ਗੱਡੀ ਚ ਬੈਠੇ ਮਿਲਣ ਲੱਗੇ, ਦੱਸੋ ਕਹਿੰਦਾ ਮੈਂ ਮੈਂਬਰ ਹਾਂ, ਜਾਂ ਕੰਮ ਕਰਕੇ ਮੈਂਬਰ ਹਾਂ,
ਮੈਨੂੰ ਮੈਂਬਰੀ ਤੂੰ ਮੈਨੂੰ ਪ੍ਰਧਾਨਗੀ ਤੂੰ ਦਿੱਤੀ ਮੈਨੂੰ ਬਾਦਲ ਦਿੱਤੀ ਹੈ ਮੈਂ ਉਹਨੇ ਚੌਕੀਆਂ ਭਰ ਲੂੰਗਾ ਕੋਈ ਗੱਲ ਨੀ ਮੈਂ ਤੇ ਚੌਕੀ ਕਿਉਂ ਭਰਾਂ ਬਈ ਬਿਲਕੁਲ ਸਹੀ ਦੇਖੋ ਇਹ ਜਵਾਬ ਸੀ ਉਹਦਾ ਬਿਲਕੁਲ ਜਿਵੇਂ ਅੱਜ ਜਿਵੇਂ ਅੱਜ ਖਹਿਰਾ ਸਾਹਿਬ ਨੇ ਕਿਹਾ ਕਿ ਜਿਹੜੇ ਸਰਕਾਰੀ ਨੇ ਮਾਈਕ ਚੱਕ ਲਓ ਪੱਤਰਕਾਰ ਅਗਲੇ ਕਹਿੰਦਾ ਚੱਕੋ ਏ ਦੇਖੀ ਵੀਡੀਓ ਬਿਲਕੁਲ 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 ਮੈਂ ਕਿਹਾ ਵੀ ਉਹ ਇੱਕ ਹੈਗਾ ਜਾਦਵਿੰਦਰ ਤੇ ਕਿਹੜਾ ਬਰਾਨ ਨਰਿੰਦਰ ਬਰਾੜੋ ਤੇ ਦੋਸ਼ ਲਾਏ ਪਏ ਸਰਕਾਰੀ ਪੱਤਰਕਾਰ ਨਹੀਂ ਉਹਨਾਂ ਨੇ ਕਿਹਾ ਵੀ ਜਦੋਂ ਸਵਾਲ ਤੁਸੀਂ ਕਰਦੇ ਹੋ ਉਹਨਾਂ ਕਿਹਾ ਕਿ ਜਿਹੜੇ ਸਰਕਾਰੀ ਚੱਕ ਲਓ ਤੇ ਉਹ ਜਿਹੜਾ ਕੀ ਇੱਥੇ ਕਿੰਨਾ ਬਾਤ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਕਹਿੰਦਾ ਜਿਹਨਾਂ ਨੇ ਮੈਨੂੰ ਜਥੇਦਾਰੀ ਦਿੱਤੀ ਜਾਂ ਪ੍ਰਧਾਨਗੀ ਦਿੱਤੀ ਮੈਂ ਉਹਨਾਂ ਦੀਆਂ ਚੌਂਕੀਆਂ ਭਰ ਲਓ ਤੂੰ ਕੌਣ ਹੋਣਾ ਖੈਰਾ ਨਹੀਂ ਵੀ ਆਪਾਂ ਵਾਪਸ ਆਉਂਦੇ ਆਪਣੇ ਮੁੱਦੇ ਤੇ ਫਿਰ ਚੱਲਾਂਗੇ ਅੱਗੇ ਹਾਂਜੀ ਅੱਛਾ ਦੇਖੋ ਜੀ ਅੱਜ ਦੀ ਡੇਟ ਦੇ ਵਿੱਚ ਜਿਹੜਾ ਸੁੱਖੀ ਰੰਧਾਵਾ ਹੋ ਰਹੀ ਉਹਨਾਂ ਨੇ ਠੀਕ ਕਿਹਾ ਕਿ ਜਥੇਦਾਰ ਦਾ ਹੁਕਮ ਮੰਨ ਲਿਆ ਹੁੰਦਾ ਤਿੱਥੋਂ ਤੱਕ ਨੌਬਤ ਨਾ ਹੋ ਬਿਲਕੁਲ ਠੀਕ ਹੈ ਲੇਕਿਨ ਮੈਂ ਇਹ ਵੀ ਗੱਲ ਕਰਦਿਆਂ ਕਿ ਮਾਨ ਸਾਹਿਬ ਨੇ ਇੱਕ ਮੌਕਾ ਦਿੱਤਾ ਇਹਨਾਂ ਨੂੰ ਫਿਰ ਮਰੇ ਪਏ ਅਕਾਲੀ ਦਲ ਜਾਣ ਪਾਉਣ ਵਾਸਤੇ ਹੁਣ ਕਿੰਨੇ ਕਾਮਯਾਬ ਹੁੰਦੇ ਮੈਨੂੰ ਨੀ ਪਤਾ ਜੇ ਇੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਜੇ ਸੁਖਚੰਦ ਸਿੰਘ ਟੋੜਾ ਹੁੰਦੇ ਜੀ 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 ਉਹ ਇਹਦਾ ਪੂਰਾ ਫਾਇਦਾ ਉਠਾਉਂਦੇ ਪੱਟੀ ਸਾਹਿਬ ਸਾਡੇ ਸਿੱਖਾਂ ਦੇ ਨਾਲ ਪੱਟੀ ਸਾਹਿਬ ਜਿਹੜਾ ਨਾ ਗੁਰਬਾਣੀ ਨੂੰ ਲੈ ਕੇ ਨਾ ਮੈਂ ਅਸੀਂ 97 ਤੋਂ ਪ੍ਰੋਗਰਾਮ ਕਰਦੇ ਅਤੇ ਬੜਾ ਉਤਸ਼ਾਹ ਹੁੰਦਾ ਸੀ ਹੁਕਮਨਾਮਾ ਪੜ੍ਹ ਕੇ ਸੁਣਾਉਂਦੇ ਹੁੰਦੇ ਸਾਂ ਅਸੀਂ ਹੈ ਨਾ ਹੁਕਮਨਾਮਾ ਜਦੋਂ ਨਵਾਂ ਨਵਾਂ ਆਇਆ ਅਤੇ ਉਹਨੂੰ ਉੱਤੋਂ ਕਾਪੀ ਕਰਨੀ ਕਾਪੀ ਕਰਕੇ ਅਤੇ ਡੇਲੀ ਹੁਕਮਨਾਮਾ ਸੁਣਾਉਣਾ ਮੈਂ 97 ਤੋਂ ਸ਼ੁਰੂ ਕੀਤੀ ਦੀ ਗੱਲ ਕਰ ਰਿਹਾ ਜੇ ਜਦੋਂ ਹੁਕਮਨਾਮਾ ਸੁਣਾਉਣਾ ਅਤੇ ਚਲੋ ਹਰ ਬਿਜ਼ਨਸ ਅਸੀਂ ਵੀ ਬਿਜ਼ਨਸ ਹੀ ਕਰਦੇ ਹਾਂ ਸਾਡੇ ਕੋਲ ਗਲਤੀਆਂ ਵੀ ਹੁੰਦੀਆਂ ਨੇ ਅਤੇ ਦੋ ਕੁ ਕਮਰਸ਼ਲਾਂ ਪਹਿਲਾਂ ਲੱਗ ਜਾਣੀਆਂ ਦੋ ਕੁ ਬਾਅਦ 'ਚ ਲੱਗ ਜਾਣੀਆਂ ਹੁਕਮਨਾਮੇ ਤੋਂ ਬਾਅਦ ਅਤੇ ਇੱਕ ਦਿਨ ਇੱਥੇ ਮੀਟ ਦੀ ਆਈਟਮ ਅਸੀਂ ਐਡਵਰਟਾਈਜਮੈਂਟ ਕਰਦੇ ਹਾਂ ਉਹਦੀ ਐਡ ਲੱਗ ਗਈ ਮੈਨੂੰ ਬਹੁਤ ਸੁਹਿਰਦ ਸੱਜਣ ਦਾ ਫੋਨ ਆਇਆ ਕਹਿੰਦਾ ਚਾਵਲਾ ਜੀ ਤੁਹਾਡੇ ਕੋਲ ਸ਼ੋਭਾ ਨਹੀਂ ਲੱਗਦਾ ਇਹ ਗੱਲ ਪੈਸੇ ਕਿੰਨੇ ਚਾਹੀਦੇ ਮੈਂ ਦੇ ਦਿੰਦਾ ਤੁਸੀਂ ਆਹ ਦੋ ਚਾਰ ਐਡਾਂ ਜਿਹੜੀਆਂ ਬਾਅਦ 'ਚ ਲਾਉਂਦੇ ਕੋਈ ਚੱਜ ਦੀਆਂ ਲਾ ਲਿਆ ਕਰੋ ਹੈ ਨਾ ਉਦੋਂ ਬਹੁਤ ਘੱਟ ਰੇਡੀਓ ਟੋਰਾਂਟੋ 'ਚ ਹੁੰਦੇ ਸੀ ਤਿੰਨ ਰੇਡੀਓ ਹੁੰਦੇ ਸੀ ਜਾਂ ਚਾਰ ਹੁੰਦੇ ਸੀ ਵੱਧ ਤੋਂ ਵੱਧ ਅਤੇ ਦੋ ਘੰਟੇ ਆਪਣੇ ਕੋਲ ਸੀ ਸਾਡੀ ਕੋਸ਼ਿਸ਼ ਹੁੰਦੀ ਸੀ ਹੁਕਮਨਾਮਾ ਦਰਬਾਰ ਸਾਹਿਬ ਤੋਂ ਆਉਂਦਾ ਅਤੇ ਉਹਨੂੰ ਸੁਣਾਈਏ ਕਾਫੀ ਲੰਬਾ ਵੀ ਹੁੰਦਾ ਸੀ ਕਿਸੇ ਵੇਲੇ ਲੰਬੇ ਵੀ ਹੁਕਮਨਾਮੇ ਹੈਗੇ ਨੇ 10-10 ਮਿੰਟ ਦੇ ਵੀ ਹੁੰਦੇ ਨੇ ਹਾਂਜੀ ਅਤੇ ਉਹ ਕਹਿੰਦੇ ਜੀ ਸਾਨੂੰ ਇਹ ਹੁੰਦੀ ਵੀ ਸੁਣਾ ਕੇ ਆਪਣਾ ਮਤਲਬ ਸਪੋਂਸਰਸ਼ਿਪ ਸਾਡੇ ਮਤਲਬ ਵੇਖੋ ਬਚਪਨਾ ਹੈ ਨਾ 20 ਸਾਲ ਪਹਿਲਾਂ ਦੀ ਗੱਲ ਹੈ 20-25 ਸਾਲ ਪਹਿਲਾਂ ਅਤੇ ਬਚਪਨਾ ਤਾਂ ਸਾਡੇ ਸੀਗਾ ਜਵਾਨੀ ਬਚਪਨਾ ਹੀ ਕਹਿ ਲਓ ਮੈਂ ਮਨ 'ਚ ਮੰਨ ਲਈ ਗੱਲ ਜੀ ਮੈਂ ਕਿਹਾ ਨਹੀਂ ਜੀ ਅਸੀਂ ਇਹ ਕੰਮ ਹੀ ਨਹੀਂ ਕਰਨਾ ਜੇ ਬਾਣੀ ਨੂੰ ਵੇਚਣ ਵਾਲੀ ਗੱਲ ਆ ਗੁਰਦੁਆਰੇ ਤੋਂ ਤਾਂ ਅਸੀਂ ਵੈਸੇ ਲੈਂਦੇ ਨਹੀਂ ਐਡਵਰਟਾਈਜਮੈਂਟ ਦੇ ਹਾਲਾਂਕਿ ਗੁਰਦੁਆਰਾ ਸਾਹਿਬ ਵਾਲਿਆਂ ਨੇ ਕਹੇ ਇੱਕ ਵਾਰੀ ਚੱਕ ਕੱਟ ਜਾਓ ਚਾਵਲਾ ਜੀ ਬਾਕੀ ਤੁਹਾਡੇ ਘਰੇ ਆ ਜਾ ਕਰੂਗਾ 25 ਗੁਰਦੁਆਰੇ ਨੇ ਇੱਥੇ ਉਹਨਾਂ ਸਮਿਆਂ ਦੇ ਵਿੱਚ ਅਤੇ ਜੇ ਉਹਨਾਂ ਕੋਲ 500-500 ਵੀ ਮਹੀਨੇ ਦੇ ਲੈਂਦੇ ਕਿੱਥੇ ਜਾਂਦੀ ਰਕਮ ਵਾਈਟ ਹਾਊਸ ਬਣਦਾ ਕਿ ਨਾ ਬਣਦਾ ਮੇਰਾ ਬਿਲਕੁਲ ਜੀ ਬਿਲਕੁਲ ਬਿਲਕੁਲ ਅਸੀਂ ਨਹੀਂ ਲਏ ਮੈਂ ਉਹ ਕੰਮ ਹੀ ਬੰਦ ਕਰਤਾ ਇੱਥੇ ਅਜੇ ਵੀ ਹੁੰਦਾ ਕਿ ਹੁਕਮਨਾਮਾ ਸੁਣਾ ਕੇ ਅਸੀਂ ਅੱਗੇ ਪਿੱਛੇ ਐਡਾਂ ਲਾਉਂਦੇ ਹਾਂ ਪੁੱਠੀ ਸਿੱਧੀਆਂ ਵੀ ਲੱਗਦੀਆਂ ਨੇ ਉਹ ਐਡਾਂ ਇਹੋ ਜਿਹੀਆਂ ਵੀ ਲੱਗਦੀਆਂ ਨੇ ਕਿ ਜਿਹਦੇ ਵਿੱਚ ਕਿਸੇ ਵੇਲੇ ਵੀ ਉਹਦਾ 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 ਤੂੜ ਉਹਦੇ ਨਾਲ ਮੁਕਾਬਲਾ ਹੀ ਕੋਈ ਨਹੀਂ ਹੁੰਦਾ ਬਾਣੀ ਦੇ ਨਾਲ ਸੋ ਇਹ ਤਾਂ ਚੱਲਦਾ ਵਪਾਰ ਅਜਿਹਾ ਥੋੜ੍ਹੀ ਚੱਲਦਾ ਪਹਿਲਾਂ ਦਾ ਵੀ ਚੱਲਦਾ ਮੇਰੇ ਨਾਲ ਕਾਲਰ ਨੇ ਜੇ ਜੇ ਉਹ ਕਹਿ ਰਹੇ ਨੇ ਕਿ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਮੰਨ ਲਈ ਹੁੰਦੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਸ਼ੁਰੂ ਕਰ ਦੇਵੇ ਤਾਂ ਕੀ ਫਰਕ ਪੈਂਦਾ ਕੀ ਹਰਜ ਕੀ ਹੈ ਪਰ ਗੱਲ ਇਹ ਆ ਨਾ ਭਈ ਆਕਾ ਨੂੰ ਕੌਣ ਬਣਾਵੇ ਇੱਕ ਪਾਸੇ ਆਕਾ ਮਾਫੀਆ ਮੰਗਦੇ ਨੇ ਜੀ ਜੀ ਬਿਲਕੁਲ ਬਿਲਕੁਲ ਇੱਕ ਪਾਸੇ ਘੜ ਪਾ ਕੇ ਜੀ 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 ਬਿਲਕੁਲ ਕਾਲਰ ਨੇ ਵੈਲਕਮ ਜੀ ਹਾਂਜੀ ਸਾਹਿਬ ਮੇਰੀ ਵਾਰੀ ਜੀ ਤੁਹਾਡੀ ਵਾਰੀ ਥੈਂਕ ਯੂ ਮੈਂ ਵੈਨਕੂਵਰ ਤੋਂ ਬੈਂਸ ਬੋਲਦਾ ਜੀ ਬੈਂਸ ਸਾਹਿਬ ਜੀ ਆਇਆਂ ਨੂੰ ਹਾਂਜੀ ਬੈਂਸ ਸਾਹਿਬ ਸਤਿ ਸ਼੍ਰੀ ਅਕਾਲ ਭੱਟੀ ਸਾਹਿਬ ਭੱਟੀ ਸਾਹਿਬ ਮੇਰੇ ਮਨ ਵਿੱਚ ਖਿਆਲ ਆਇਆ ਕਿ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਨਾ ਤੇ ਮੈਂ ਇੱਕ ਜਲੰਧਰ ਕਿਸੇ ਆੜਤੀ ਕਮਿਊਨਿਟੀ ਦੇ ਸਿਆਣੇ ਬੰਦੇ ਨੂੰ ਫੋਨ ਕੀਤਾ ਤੇ ਤੁਸੀਂ ਤੇ ਬੀਜੇਪੀ ਦੇ ਸਪੋਰਟਰ ਕਮਿਊਨਿਟੀ ਆ ਤੁਸੀਂ ਅੱਜ ਕਿੱਧਰ ਕਿਸਾਨਾਂ ਵਾਲਿਆ ਜਾਂ ਗੌਰਮੈਂਟ ਵਾਲਿਆ ਉਹ ਮੈਨੂੰ ਕਹਿੰਦੇ ਸਰ ਜੀ ਅਸੀਂ ਕਿਸੇ ਪਾਸੇ ਵੀ ਨਹੀਂ ਅਸੀਂ ਆਪਣੇ ਵਪਾਰ ਵਾਲਿਆ
ਜਿੱਧਰ ਸਾਡਾ ਵਪਾਰ ਚੱਲੂ ਅਸੀਂ ਉੱਥੇ। ਹੁਣ ਮੈਂ ਤੁਹਾਨੂੰ ਸ਼ੋਰਟਲੀ ਇਹ ਬੇਨਤੀ ਕਰਦਾ, ਮੈਨੂੰ ਇਹ ਦੱਸੋ ਕਿ ਇਹ ਜਿਹੜੇ ਮੋਦੀ ਦੇ ਮੋਦੀ ਸਾਹਿਬ ਦੇ ਸਵਾਗਤ ਹੋ ਰਹੇ ਆ, ਇਹ ਮੋਦੀ ਸਾਹਿਬ ਦੇ ਹੋ ਰਹੇ ਆ ਕਿ ਇੰਡੀਆ ਨਾਲ ਵਪਾਰ ਦੇ ਬਾਰੇ ਚ ਹੋ ਰਹੇ ਆ? ਮੈਂ ਆਫ ਦੀਅਰ ਸੁਣਦਾ। ਮਿਹਰਬਾਨੀ, ਥੈਂਕ ਯੂ ਜੀ। ਮੈਂ ਸਾਹਿਬ ਸੁਣਿਆ ਨੀ, ਪਹਿਲਾਂ ਕਹਿਤਾ ਸੀ 11% ਸਾਡੇ ਹਥਿਆਰਾਂ ਦਾ ਵਪਾਰ ਅੱਜ ਵੀ ਅਮਰੀਕਾ ਦਾ ਹੋ ਰਿਹਾ ਵਾ, ਇਸ ਕਰਕੇ ਅਮਰੀਕਾ ਦੀ ਵੀ ਮਜਬੂਰੀ ਆ ਵੀ ਸਾਡੇ ਤਾਂ ਬਣਾ ਕੇ ਰੱਖਣੀ ਕਿ ਅਸੀਂ ਉਹਨਾਂ ਨੂੰ ਅਰਬਾਂ ਖਰਬਾਂ ਵੀ ਦਿੰਦੇ ਹਾਂ ਜੋ ਹਥਿਆਰ ਖਰੀਦਦੇ ਆ। ਤੇ ਦੂਸਰੇ ਪਾਸੇ ਜਿਹੜਾ ਸਵਾਗਤ ਆ, ਅੱਜ ਸੋਸ਼ਲ ਮੀਡੀਆ ਬੜਾ ਹੈਵੀ ਹੈ, ਹਰ ਇੱਕ ਦੇ ਹੱਥ ਦੇ ਕੈਮਰਾ ਫੜਿਆ ਵਾ, ਪੰਜ ਬੰਦੇ ਹੁੰਦੇ ਆ ਤੇ 10 ਬੰਦੇ ਨਾਲ ਹੋ ਜਾਂਦੇ ਕਹਿੰਦੇ ਮੋਦੀ ਮੋਦੀ, ਮੈਂ ਵੇਖਣ ਸੀ ਮੋਦੀ ਮੋਦੀ ਮੋਦੀ, ਕਰੋ ਕੋਈ ਗੱਲ ਨੀ, ਕਰਨਾ ਚਾਹੀਦਾ। ਕਦੀ ਇੰਦਰਾ ਗਾਂਧੀ ਦੇ ਟਾਈਮ ਤੇ ਜਵਾਹਰ ਲਾਲ ਨਹਿਰੂ ਦੀ ਕੀ ਗੱਲ, ਉੱਥੇ ਇੰਡੀਅਨ ਨੀ ਰਹਿੰਦੇ ਸੀ? ਰਹਿੰਦੇ ਸੀ ਨਹੀਂ, ਇੱਕ ਗੱਲ ਹੈ ਕਿ ਨਾਰੇ ਤਾਂ ਉਦੋਂ ਵੀ ਲੱਗਦੇ ਸੀ, ਪਰ ਸੋਸ਼ਲ ਨੈਟਵਰਕ ਜਿਹੜੀ ਤੁਸੀਂ ਗੱਲ ਕੀਤੀ ਨਾ, ਹੁਣ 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 ਮਿੰਟਾਂ ਤੱਕ ਪਹੁੰਚ ਜਾਂਦੀ ਹੈ, ਉਦੋਂ ਅਖਬਾਰਾਂ ਲਿਖਦੀਆਂ ਸੀ। ਅੱਛਾ ਪਟ ਸਾਹਿਬ, ਇੱਕ ਸਵਾਲ ਰਹਿ ਨਾ ਜਾਵੇ, ਅੱਜ ਸਾਡੇ 20 ਤਰੀਕ ਦੀ ਰਾਤ ਆ, ਮਤਲਬ 11:57 ਹੋਏ ਨੇ 21 ਚੜ੍ਹਨ ਵਾਲਾ, 20 ਜੂਨ ਨੂੰ ਮਹਾਰਾਸ਼ਟਰ ਵਿੱਚ ਗਦਾਰ ਦਿਵਸ ਮਨਾਇਆ ਗਿਆ, ਤੁਹਾਡੇ 'ਤੇ 21 ਚੜ੍ਹ ਚੁੱਕੀ ਹੈ, ਸੰਯੁਕਤ ਰਾਸ਼ਟਰ ਨੂੰ ਚਿੱਠੀ ਵੀ ਲਿਖੀ ਹੈ, ਕੀ ਕਹਿਣਾ ਚਾਹੋਗੇ? ਜਿਹੜੇ ਸੰਜੇ ਰਾਊਤ ਨੇ ਐਮ ਪੀ ਨੇ ਉਹਨਾਂ ਨੇ ਜੀ, ਜਿਹੜੀ ਸ਼ਿਵ ਸੈਨਾ ਉਧਵ ਠਾਕਰੇ, ਹਾਂਜੀ ਇਹਨਾਂ ਦੀ ਪਿਛਲੇ ਸਾਲ 20 ਜੂਨ ਨੂੰ ਬਕਾਇਦਾ ਤੌਰ ਤੇ ਛਿੰਦੇ ਦੇ 40 MLA ਲੈ ਕੇ ਤੇ ਬਗਾਵਤ ਕਰ ਦਿੱਤੀ ਸੀਗੀ, ਤੇ ਬਗਾਵਤ ਕਰਕੇ ਉਹਨਾਂ ਨੇ ਅੱਜ ਜਿਹੜਾ 20 ਤਰੀਕ ਨੂੰ ਮਨਾਇਆ, ਉਹਨਾਂ ਤੇ ਆਪਣਾ ਸਰਕਾਰ ਦਾ ਮਨਾਇਆ ਵੀ ਸਾਡੀ ਸਰਕਾਰ ਬਣੀ। ਇਹਨਾਂ ਨੇ ਕਿਹਾ ਨਹੀਂ, ਅੱਜ ਇਹ ਵਿਸ਼ਵ ਗਦਾਰ ਦਿਵਸ ਆ, 20 ਤਰੀਕ ਨੂੰ ਇਹਨਾਂ ਨੇ ਗਦਾਰੀ ਕੀਤੀ ਸਾਡੇ ਨਾਲ, ਤੇ ਨਾਲ ਸੰਯੁਕਤ ਰਾਸ਼ਟਰ ਨੂੰ ਚਿੱਠੀ ਜਗਦੀ ਰਾਊਤ ਤੇ ਇੱਕ ਬੜੀ ਲੰਮੀ ਚੌੜੀ ਜਿਹ ਚ ਐਗਜ਼ਾਮਪਲਾਂ ਦੇ ਕੇ ਦੱਸਿਆ ਵੀ ਜੇ ਬਾਕੀ ਦਿਨ ਤੁਸੀਂ ਮਨਾਉਣੇ ਤੇ ਗਦਾਰ ਦਿਵਸ ਵੀ ਕਰਦੇ ਉਹਨੂੰ ਐਲਾਨ ਕਰਦੇ ਹੋ। ਇਸ ਕਰਕੇ ਉਹਨਾਂ ਨੇ ਚਿੱਠੀ ਲਿਖੀ ਰਾਊਤ ਸਾਹਿਬ ਨੇ, ਰਾਊਤ ਉਹਨਾਂ ਦੇ ਬੜੇ ਵੱਡੇ ਲੀਡਰ ਨੇ ਉਧਵ ਠਾਕਰੇ ਦੇ, ਤੇ ਸਹੀ ਗੱਲ ਆ, ਸ਼ਿਵ ਸੈਨਾ ਬਾਰੇ ਟੁੱਟਣ ਬਾਰੇ ਕਦੀ ਸੁਪਨਾ ਨਹੀਂ ਸੀ ਲਿਆ, ਲੇਕਿਨ ਕੁਰਸੀ ਬੜੀ ਨਾਮਰਾਦ ਹੁੰਦੀ ਹੈ, ਕੁਰਸੀ ਬੜਾ ਕੁਛ ਕਰਾ ਦਿੰਦੀ। ਬਿਲਕੁਲ ਬਿਲਕੁਲ ਬਿਲਕੁਲ। ਬਿਨਾਂ ਕਾਲਰ ਨੇ ਕੁਇਕਲੀ, ਸਾਡੇ ਕੋਲ ਸਮਾਂ ਥੋੜਾ ਜੀ, ਵੈਲਕਮ। ਤੇ ਪਤੀ ਸਾਹਿਬ ਹਥਿਆਰ ਜ਼ਰੂਰ ਖਰੀਦਣੇ ਚਾਹੀਦੇ ਆ, ਲੇਕਿਨ ਇਹ ਦੱਸੋ ਵੀ ਭਰਤੀ ਤਾਂ ਕਈ ਸਾਲ ਹੋ ਗਏ ਸਿੱਧੀ ਹੋਈ ਨੀ, ਆ 4 ਸਾਲ ਵਾਲੇ ਕਦੋਂ ਟ੍ਰੇਨਿੰਗ ਲੈਣਗੇ? ਤੇ ਰਿਜ਼ਰਵਿਸਟ ਇਹਨਾਂ ਨੇ ਬੰਦ ਕਰ ਦਿੱਤੀ ਸੀ, ਮੈਂ ਤੁਹਾਨੂੰ ਕਿਸੇ ਦਿਨ ਫੇਰ ਦੱਸੂ ਕਿਉਂ ਕਰ ਦਿੱਤੀ ਸੀ ਜੀ। ਹਥਿਆਰ ਖਰੀਦਣੇ ਚਾਹੀਦੇ ਨੇ, 4 ਸਾਲ ਵਾਲੇ ਜਿਹੜੇ ਨੇ, ਬਿਲਕੁਲ ਕਿਆ ਬਾਤ ਹੈ ਕੈਪਟਨ ਸਾਹਿਬ, ਧੰਨਵਾਦ। ਹਾਂਜੀ ਵੇਖੋ ਜੀ, ਉਹਨਾਂ ਆਪਣੇ ਸਵਾਲ ਚ ਆਪੇ ਜਵਾਬ ਦੇ ਦਿੱਤਾ, ਹਥਿਆਰ ਖਰੀਦਣੇ ਚਾਹੀਦੇ ਆ, ਤੇ ਬਾਕੀ ਤੁਹਾਨੂੰ ਬਾਅਦ ਦੱਸੂ। ਗੱਲ ਠੀਕ ਹੈ, ਭਰਤੀ ਤੇ ਹੈ ਨੀ, ਭਰਤੀ ਤੇ ਤੁਸੀਂ ਅਗਨ ਵੀ ਭਰਤੀ ਕਰ ਰਹੇ ਹੋ 4-4 ਸਾਲ ਦੀ, 4 ਸਾਲ ਬਾਅਦ ਛੁੱਟੀ ਘਰ ਨੂੰ ਜਾਓ ਤੁਸੀਂ ਜੀ। ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ ਸਾਡੇ ਸਰਹੱਦੀ ਖੇਤਰ, ਤੁਹਾਨੂੰ ਪਤਾ ਹੋਏਗਾ ਪੰਡਿਤ ਜਵਾਹਰ ਲਾਲ ਜੀ ਨੇ ਕੀ ਕਿਹਾ ਸੀ, ਕਹਿੰਦਾ ਯਾਰ ਫੌਜ ਦੀ ਕੀ ਲੋੜ ਹੈ ਜੀ, ਬਹੁਤ ਸਾਰੇ ਫੌਜੀ ਕੱਢਤੇ, 5000 ਫੌਜ ਰੱਖੀ, ਚਾਈਨਾ ਨੇ ਅਟੈਕ ਕਰਤਾ, ਮੁੜ ਕੇ ਸੋਚਣ ਵੀ ਹੁਣ ਕੀ ਕਰੀਏ ਅਸੀਂ? ਫਿਰ ਉਹ ਬੰਦੇ ਨੂੰ ਕਹਿੰਦਾ ਦੁਬਾਰਾ ਭਰਤੀ ਕਰ ਲੈਂਦੇ, ਬਿਲਕੁਲ ਨੀ, ਫਿਰ ਦੁਬਾਰਾ ਇਹਨਾਂ BSF ਭਰਤੀ ਕੀਤੇ ਸੀ ਬਾਰਡਰ ਸਿਕਿਉਰਿਟੀ ਫੋਰਸ ਦੇ। ਇਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਕਿਹਾ ਸੀਗਾ ਵੀ ਜੇ ਹਥਿਆਰ ਉਹ ਜੰਗ ਦਾ ਤੇ ਹੈਗੇ ਆ, ਉਹ ਸ਼ਾਂਤੀ ਦਾ ਪ੍ਰਤੀਕ, ਤੁਹਾਡੇ ਕੋਲ ਹਥਿਆਰ ਦਾ ਕੋਈ ਪਤਾ ਹੋਵੇ ਵੀ ਜੇ ਮੈਂ ਤੇ ਵਧੀਕੀ ਕੀਤਾ ਜੀ ਨਾਲ ਮੇਰੇ ਵੀ ਟਕਾ ਕੇ ਠੁਕਰੀਆਂ ਤੇ ਅਗਲਾ ਆਪੇ ਦਰਕੇ ਰਹੂਗਾ। ਹੁਣ ਧੂਤਿਆਂ ਨੂੰ ਕੌਣ ਸਮਝਾਵੇ, ਹਾਂ ਕਈ ਸਵਾਲ ਪੁੱਛਦੇ ਹੁੰਦੇ ਵੀ ਕੀ ਕਰਨੇ ਹਥਿਆਰ ਆ, ਅਗਲਾ ਤੁਹਾਡੀ ਪ੍ਰੋਪਰਟੀ ਚ ਮਾਰ ਕੇ ਗਾਂਹ ਜਾਵੇ, ਹੈ ਕੁੱਤਾ ਤੁਹਾਡੇ ਗਲ ਪੈ ਜੇ, ਤੁਹਾਡੇ ਹੱਥ ਸੋਠਾ ਨਾ ਹੋਵੇ, ਪੁਰਾਣੇ ਬਜ਼ੁਰਗ ਡਾਂਗ ਲੈ ਕੇ ਨਿਕਲਦੇ ਹੁੰਦੇ ਸੀ ਕੁਝ ਨਹੀਂ ਤੇ ਰਾਹ ਆਖਣੇ ਨੂੰ, ਕਹਿੰਦੇ ਕੁੱਤਾ ਬਿਲਾਣਾ ਪੈ ਜੇ, ਕਿਤੇ ਕੁੱਤਾ ਤੇ ਬਿੱਲਾ ਕਹਿੰਦੇ ਹੁੰਦੇ ਸੀ। ਚਲੋ ਜੀ, ਫਿਰ ਮਿਲਦੇ ਆ ਪਟੀ ਸਾਹਿਬ, ਰੱਬ ਰਾਖਾ, ਸਤਿ ਸ੍ਰੀ ਅਕਾਲ, ਸ਼ੁਕਰੀਆ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।